ਅੱਜ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੇ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੇਟਿਕ ਜਿਨ੍ਹਾਂ ਦੇ ਪ੍ਰਧਾਨ ਜਥੇਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਉਹ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨਗੇ ਜੋ ਫੈਸਲੇ ਲੈ ਗਏ ਨੇ ਉਸ ਬਾਰੇ ਉਹ ਤੁਹਾਨੂੰ ਜਾਣਕਾਰੀ ਦੇਣਗੇ ਉਸ ਤੋਂ ਬਾਅਦ ਤੁਹਾਡੇ ਜੋ ਕੁਐਸਚਨ ਹੋਣਗੇ ਉਹਨਾਂ ਦੇ ਜਵਾਬ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ पीछे हो जो जिलो मध्यप्रदेश मधुपुरा साहब ने तीन मेंबरी कमेटी बनाई तीन मेंबरी कमेटी मैं बनाई इन्हें छह मैंबर ने मीटिंग की अज मीटिंग इन्होंने कल परसों रखी थी पर लॉकडाउन करके मीटिंग परसों नहीं कर सके अज की मैं इन्हों का भी धन्यवाद करता और इन्होंने फैसला किया कि सरदार रणजीत सिंह बनपुरा जो मेरे बहुत पुराने साथी भी ने असी लंबे समय तो कट्ठे लड़ाई लड़ते रहे हैं ये पार्टी के सरपरस्त हो गए तो मैं पार्टी की प्रधानगी करने का मौका दिता है और मैं इन्हों का बहुत बहुत धन्यवाद करता खास करके बनपुरा जी का धन्यवाद करता इन्होंने साड़ी जो पुरानी जो असी बड़िया लड़ाइया लड़िया कट्टिया जेलों भी कट्टिया तो साड़ी कोई ये तो है नहीं कि सिद्धांत छड़ के आए कोई सिद्धांत इन्हों का जिस पिछे छड़ के आए कोई सिद्धांत मेरा सी जिसे पिछे छड़ के आए और लेकिन लोगों की खास करके साढ़े वर्कर की सी कि दोनों कट्ठे हो गल बनती है असी फैसला किया इन्होंने कि दोनों पार्टियां भंग करके ਸਾਨੂੰ ਦੋਨਾਂ ਨੂੰ ਅਧਿਕਾਰ ਦਿੱਤੇ ਨੇ ਕਿ ਅਸੀਂ ਨਵੀਂ ਪਾਰਟੀ ਦਾ ਗਠਨ ਵੀ ਕਰਾਂਗੇ ਔਰ ਨਵੀਂ ਜਿੰਨੇ ਜਥੇਬੰਦੀ ਹੈ ਉਹਦੀ ਜਿਹੜੀ ਸਿਲੈਕਸ਼ਨ ਹੈ ਉਹ ਵੀ ਅਸੀਂ ਕਰਾਂਗੇ ਇਸ ਕਰਕੇ ਸਾਨੂੰ ਇਹਨਾਂ ਨੇ ਅਧਿਕਾਰ ਦਿੱਤੇ ਨੇ ਮੈਂ ਇਹਨਾਂ ਦੇ ਕਮੇਟੀ ਦਾ ਵੀ ਸਾਡੇ ਹਾਊਸਿਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਗੁਰਪੁਰਾ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਬਹੁਤ ਫਰਾਕ ਜਦੋਂ ਦੇ ਅਸੀਂ ਵੱਖਰੇ ਹੋਏ ਹਾਂ ਸਾਡਾ ਸਟੈਂਡ ਵੀ ਇੱਕੋ ਰਿਹਾ ਹੈ ਚਾਹੇ ਕਿਸਾਨੀ ਜਦੋਂ ਜਿਹਾ ਸੀ ਉਹਦੇ 'ਚ ਇਹਨਾਂ ਦਾ ਵੀ ਉਹੀ ਸਟੈਂਡ ਸੀ ਸਾਡੀ ਪਾਰਟੀ ਦਾ ਵੀ ਹੁੰਦਾ ਇਸ ਕਰਕੇ ਸਾਡਾ ਕੋਈ ਤਾਂ ਡਿਫਰੈਂਸ ਵੀ ਹੈ ਨਹੀਂ ਸੀ ਅਤੇ ਅੱਜ ਉਹਨੂੰ ਇਹ ਹੈ ਅਤੇ ਲੋਕਾਂ ਦੀ ਇੱਛਾ ਹੈ ਪੰਜਾਬ ਦੇ ਲੋਕਾਂ ਦੀ ਕਿ ਉਹਨਾਂ ਜਿਹੜੀਆਂ ਪਾਰਟੀਆਂ ਨੇ ਹੁਣ ਤੱਕ ਰਾਜ ਕੀਤਾ ਉਹਨਾਂ ਨੂੰ ਹਰਾਉਣ ਲਈ ਇੱਕ ਫਰੰਟ ਬਣੇ ਪਹਿਲਾਂ ਅਸੀਂ ਅਕਾਲੀ ਦਲ ਇਕੱਠਾ ਹੋਇਆ ਔਰ ਸ਼੍ਰੋਮਣੀ ਅਕਾਲੀ ਦਲ ਹੀ ਅਸੀਂ ਨਾਂ ਰੱਖਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਕੀ ਰੱਖਣਾ ਉਹ ਅਸੀਂ ਫੈਸਲਾ ਬਾਅਦ 'ਚ ਕਰਨਾ ਅਤੇ ਲੇਕਿਨ ਹੋਊਗਾ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਦੀ ਇਸ ਕਰਕੇ ਕਿ ਅੱਜ ਸਾਡੀਆਂ ਪਾਰਟੀਆਂ ਦਾ ਮਿਲਣ ਹੋਇਆ ਔਰ ਅਸੀਂ ਇਕੱਠੇ ਹੋਏ ਹਾਂ ਔਰ ਇਕੱਠੇ ਚੱਲਣ ਦਾ ਅਹਿਦ ਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਦੂਸਰੀਆਂ ਚੀਜ਼ਾਂ ਹੋਣ ਸਭ ਤੋਂ ਬੜੀ ਪਾਰਟੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਹਾਂਜੀ ਸਪੀਡ ਨਹੀਂ ਆ ਰਹੀ ਅਤੇ ਦੋ ਪਾਰਟੀਆਂ ਸੀ ਔਰ ਜਿਹੜਾ ਅਸੀਂ ਸਟੈਂਡ ਲਿਆ ਲੇਕਿਨ ਹੈ ਹਮ ਖਾਲਸਾ ਇਸ਼ੂ ਇੱਕ ਸੀ ਇਸ਼ੂ ਇਹ ਸੀ ਇਹ ਜਿਹੜੇ ਬਾਦਲ ਕੇ ਆ ਜਿਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਖਾਸ ਕਰਕੇ ਸਿੱਖ ਲੋਕਾਂ ਨੇ ਇਹਨਾਂ ਨੇ ਧਰਮ ਦਾ ਬੜਾ ਅਪਮਾਨ ਕੀਤਾ ਸਿੱਖੀ ਦਾ ਅਪਮਾਨ ਕੀਤਾ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਨੂੰ ਮਿੱਟੀ ਦੇ ਵਿੱਚ ਬਣਾਇਆ ਸ਼੍ਰੋਮਣੀ ਕਮੇਟੀ ਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ ਔਰ ਸੋ ਇਹ ਜਿੰਨੀਆਂ ਸਾਰੀਆਂ ਗੱਲਾਂ ਸੀ ਇਹ ਲੋਕਾਂ ਨੂੰ ਦੁੱਖ ਦੇ ਸੀ ਲੋਕਾਂ ਨੂੰ ਪੀੜਾ ਦਿੰਦੀਆਂ ਸੀ ਸੋ ਅਸੀਂ ਫਿਰ ਇਹ ਸਮਝਿਆ ਵੀ ਜੇ ਅੱਜ ਅਸੀਂ ਆਪਣੀ ਆਵਾਜ਼
मकसद सिर्फ असेंबली नहीं है, साडा मकसद श्रोमणी गुरुद्वारा प्रबंधक कमेटी भी है, जिसे इन्ना बड़े घपले हो रहे हैं, जिसे इन्नी बड़ी करप्शन हो रही है, जिसे गुरु ग्रंथ साहब की बेअदबी हो रही है, जिसे 328 स्वरूपों का महाराज के स्वरूपों का पता ही नहीं ये गए कितने, और आज जो कुछ होया इन्हें भी साबित करता कि कैप्टन तो सुखबीर होनी मिले हुए हैं, और आ जिहड़ा फैसला किया सुप्रीम कोर्ट ने और इन्हां दे वकील ने हामी भरी है कि असी इहनूं इहदों बिना बनाउण नूं तैयार हाँ। तो उहदे च मैं एक गल जरूर कहना चाहुंदा कि इहदा नुकसान जरूर यह होया कि एक बहुत सियाणा अफसर एक इमानदार अफसर साथों पंजाब पुलिस चों चला गया, उहदा नुकसान यह जरूर होया, पर यह है भी उहने भी करके दिखाता कि जे नहीं तुसीं बननी तो फिर मेरा अस्तीफा है। इस करके उन्होंने दुनिया का असं बहुत देर से रौला पाते थे कि दुने मिले हुए ने, पर उन्होंने साबित करता कि हाँ वो मिले हुए ने। और मैं एक चीज़ होर कह दिया कि उन्होंने भावें हम सुखबीर भी बड़े भंगड़े पा रहे हैं और कैप्टन भी अंदर अंदर ही खुश हो रहा है, लेकिन उन्होंने 1922 के इलेक्शन में बहुत बड़ा नुकसान भी उठाना पड़ेगा, उन्होंने लोग दसणगे कि तुम मिलने का की रिजल्ट हो सकता है। इस करके उन्होंने जरूर अगर नाल देखो 2022 के इलेक्शन जो उन्होंने की होंगे। दूसरा यह है एक गल मैं होर कह दिया, कई बार कहते साडा इशू कल्ला असेंबली नहीं है, साडा श्रोमणी कमेटी भी है, साडा सब तो बड़ा श्रोमणी अकाली दल का यह भी फैसला है कि असी जो बहुत बड़े कबले हुए ने उन्होंने कबलों को दूर करना, तो एस डी पी सी चंगे बंदे जोड़े धार्मिक बंदे होना लैके आना, तो उन्होंने उन्होंने अगर सफाई करनी ये भी जे MLA एम पी सा ਤੇ ਮੈਂ ਘੱਟੋ ਘੱਟ ਤੇ ਇੱਕ ਸਾਲ ਇਹਦੇ ਅੰਦਰ ਐਮ ਪੀ ਦਾ ਜਦੋਂ ਮੈਂ ਟਾਈਮ ਕੀਤਾ ਅਤੇ ਇਹਨਾਂ ਨੇ ਸਭ ਕੁਛ ਕੀਤਾ, ਸੋ ਸਾਡਾ ਮਤਲਬ ਇਹ ਨਹੀਂ ਰਹਾ, ਅਸੀਂ ਸਾਰੀ ਜ਼ਿੰਦਗੀ ਲੜਾਈ ਲੜੀ ਆ, ਮੈਨੂੰ 60 ਰਾਜਨੀਤੀ ਤੋਂ ਹੋਏ ਪਹਿਲੀ ਕੈਦ ਪ੍ਰਕਾਸ਼ ਸਿੰਘ ਕਹਿ ਉਹਨਾਂ ਨੇ ਮੈਂ ਕੱਟੀ ਸੀ, ਇਹਦਾ ਮੈਨੂੰ 60 ਹੋਇਆ ਜਿਹੜੀ ਪਹਿਲਾਂ ਕੈਦ ਜਿਹੜੀ ਮੈਂ ਕੱਟੀ ਆ, ਸੋ ਇਸ ਵਾਸਤੇ ਅਸੀਂ ਤਾਂ ਇਹ ਸਮਝਦੇ ਹਾਂ ਇਹ ਜਿਹੜਾ ਗੰਦ ਆ ਇਹ ਗੰਦ ਜਿਹੜਾ ਹਟਣਾ ਚਾਹੀਦਾ, 2-4 ਉੱਠਣ ਕੇ 10 ਵੀ ਰਾਜ ਚੜ ਗਏ ਕਾਫਲਾ ਬਣ ਜੂਗਾ, ਸੋ ਇਹ ਤੁਸੀਂ ਦੇਖੋ ਹੁਣ ਕਾਫਲਾ ਬਣੂਗਾ ਔਰ ਲੋਕ ਕਿਸ ਤਰ੍ਹਾਂ ਜੁਟਿਆਂ ਤੋਂ ਫੜ ਕੇ ਬਾਹਰ ਕੱਢਦੇ ਆ ਔਰ ਇਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਹਾਲ ਚਾਲ ਤੋਂ ਸ਼੍ਰੋਮਣੀ ਕਮੇਟੀ ਤੋਂ ਦੂਜੇ ਤੋਂ ਦੂਜੇ ਤੋਂ ਦੂਸਰਾ ਇੱਕ ਮੈਂ ਬੇਨਤੀ ਹੋਰ ਕਰਨੀ ਹੈ ਕਿ ਜਿਸੇ ਪਹਿਲਾਂ ਕਿ ਅਸੀਂ ਕਿਸਾਨ ਜਿਹੜੀ ਮੋਰਚਾ ਲੱਗਿਆ ਕਿਸਾਨਾਂ ਦੀ ਜਦੋਂ ਜਾਇਦ ਹੈ ਉਹ ਸਾਡੇ ਪਹਿਲੇ ਦਿਨ ਤੋਂ ਇੱਕੋ ਜਿਹਾ ਰਿਹਾ, ਅੱਜ ਵੀ ਸਾਡਾ ਹਰ ਵਰਗ ਹਰ ਬੱਚਾ ਹਰ ਵਰਕਰ ਉਸ ਜਦੋਜਹਿਦ ਦੇ ਵਿੱਚ ਕਾਇਮ ਹੈ ਔਰ ਉਹਦੇ ਜਪੁੰਦਾ ਜ਼ੋਰ ਆਪਦਾ ਲਾਵਾਂਗੇ, ਇਕੱਠੇ ਹੋ ਕੇ ਪਹਿਲਾਂ ਡੁੱਡ ਵੀ ਲਾ ਰਹੇ ਜੀ ਹੁਣ ਇਕੱਠੇ ਹੋ ਕੇ ਲਾਵਾਂਗੇ, ਔਰ ਸਾਡੀ ਅਰਦਾਸ ਵੀ ਅਸੀਂ ਆਪਣੀ ਪਾਰਟੀਆਂ 'ਚ ਅਰਦਾਸ ਵੀ ਕੀਤੀ ਹੈ ਕਿ ਗੁਰੂ ਉਹਨਾਂ ਨੂੰ ਬਖਸ਼ੇ, ਨਾ ਤਾਂ ਕੋਈ ਦੂਰੀ ਗੱਲ ਪੁੱਟੀ ਸੀ ਨਾ ਹੀ ਟੁੱਟੀ ਹੈ, ਸਾਡੀ ਇਹ ਨਹੀਂ ਹੈ ਕਿ ਅਸੀਂ ਆਮ ਆਦਮੀ ਪਾਰਟੀ, ਸਾਡੀ ਕੋਸ਼ਿਸ਼ ਇਹ ਹੈ ਕਿ ਜਿੰਨੇ ਪੰਜਾਬ ਦੇ ਲੋਕਾਂ ਦੀ ਜੋ ਇੱਛਾ ਹੈ ਇੱਕ ਐਸਾ ਫਰੰਟ ਬਣੇ ਜਿਹੜਾ ਇਹਨਾਂ ਪਾਰਟੀਆਂ ਨੂੰ ਬਾਤ ਦੇ ਸਕੇ,
ਉਹਦੀ ਸਾਡੀ ਕੋਸ਼ਿਸ਼ ਅੱਜ ਵੀ ਹੈ ਫਿਰ ਵੀ ਰਹੇਗੀ ਤਾਂ ਕਿ ਅਸੀਂ ਸਾਰੀਆਂ ਇਹ ਨਹੀਂ ਹੈ ਕਿ ਇੱਕ ਪਾਰਟੀ ਨੂੰ ਛੋਟੇ ਛੋਟੇ ਗਰੁੱਪ ਵੀ ਨੇ ਪਾਰਟੀਆਂ ਵੀ ਨੇ ਬੀ ਐੱਸ ਪੀ ਵੀ ਹੈ ਆਮ ਆਦਮੀ ਪਾਰਟੀ ਵੀ ਹੈ ਚਾਹੇ ਕੋਈ ਛੋਟੇ ਛੋਟੇ ਗਰੁੱਪ ਵੀ ਨੇ ਗਲਤੀ ਜੀ ਵੀ